सस्त्रियाकाल स्वागत है थोड़े सारे अंदर आज दी इस खास पेशकश दे विच टोरंटो तो मैं हां जस्टीन कौर। ओंटेरियो सरकार वालों हाल ही विच ब्रैम्पटन वेस्ट तो मेंबर ऑफ प्रोविंशियल पार्लियामेंट अमरजोत संधू नूं पार्लियामेंट्री असिस्टेंट दा ओहदा सौंपिया गया है। एमपीपी अमरजोत संधू ओंटेरियो दे मिनिस्टर ऑफ इंफ्रास्ट्रक्चर किंगा सूरमा दे पार्लियामेंट्री असिस्टेंट वजों सेवावां निभाउणगे ते ऐसे रिस्पोंसिबिलिटीज़ अते प्रायोरिटीज़ नूं लै के खास गलबात लई साडे नाल लाइन ते हाजिर हन ब्रैम्पटन वेस्ट तो मैंबर ऑफ प्रोविंशियल पार्लीमेंट अमरजोत संधू। सत श्री अकाल अमरजोत जी, बहुत बहुत स्वागत है तुहाडा पीटीसी पंजाबी ते। थैंक यू सो मच जसलीन जी, तुहानूं ते पीटीसी पंजाबी नाल जुड़े सारे भैणां भरावां नूं प्यार भरी सत श्री अकाल जी। फर्स्ट ऑफ ऑल मेनी मेनी कॉन्ग्रेचुलेशन टू यू। रीसेंटली ओंटेरियो सरकार वालों तुहानूं एक नवा पोर्टफोलियो दिता गया है, नवा अहुदा सौंपिया गया है तुहानूं, तुहाडी जिहड़ी रिस्पोंसिबिलिटी है वह वधा दित्ती गई है। तुसीं हुण मिनिस्टर ऑफ इंफ्रास्ट्रक्चर दे लई एज अ पार्लीमेंट्री असिस्टेंट वी जो है सेवावां निभा रहे हो। हाँ जी, थैंक यू जी। देखो मैं प्रीमियर डगफोर्ड का पहला धन्यवाद कर दाँ कि जिन्होंने मेरे उपर जिहड़ा इन्नी वधिया जिहड़ी जिम्मेवारी, बहुत इंपोर्टेंट पोर्टफोलियो हुंदा जी मिनिस्ट्री ऑफ इंफ्रास्ट्रक्चर, उन्होंने मैं थैंक यू करदा कि जो उन्होंने उपर मेरे उपर विश्वास जताया कि यह जरा इंपोर्टेंट पोर्टफोलियो वा, जिदा असं पहला मेहनत करते सी उदा ही इधर जो होर भी मेहनत करके इन अगे लैके जावे। जो इंफ्रास्ट्रक्चर के प्रोजेक्ट जो आप कह लिए ब्रैम्पटन के लिए ओंटारियो के लिए इंपोर्टेंट है, उन्होंने उपर दिन रात मेहनत करा, नाल दी नाल ब्रैम्पटन लोगों का मैं धन्यवाद करदा जिन्होंने मैं ऑपरचुनिटी दी आ कि मैं उन्होंने आवाज़ बन के उत्तर पार्लीमेंट के जो उन्होंने इशूज जोड़े आना जो हल करवा सके, नाल दी नाल जे खास करके जो हम रिस्पोंसिबिलिटी के होंदया होंदया इंफ्रास्ट्रक्चर जो प्रोजेक्ट्स होंगे ब्रैम्पटन के लिए इंपोर्टेंट, उन्हों की भी आवाज़ हमेशा चुकते रहेंगे जी। डेफिनेटली जिस तरह तुसी कहा है कि इट्स अ वेरी इंपॉर्टेंट पोर्टफोलियो, सो तुहाडी की रिस्पोंसिबिलिटीज़ रहनगियां हुण और तुहाडे वल्लों केड़ी केड़ी प्रायोरिटीज़ रखियां गईयां हन? मिनिस्ट्री ऑफ इंफ्रास्ट्रक्चर की देखो जिदा मैं कहा इट्स वेरी इंपॉर्टेंट पोर्टफोलियो, इट वर्क्स अलोंग विद डिफरेंट मिनिस्ट्रीज। जे मिनिस्ट्री ऑफ एजुकेशन की गल करिए आप, जे कोई भी स्कूल जे यूनिवर्सिटीज जो बननिया वा उन्होंने नाल मिनिस्ट्री ऑफ इंफ्रास्ट्रक्चर जी काम करती है, मिनिस्ट्री ऑफ एजुकेशन के नाल स्कूल्स बनाने के लिए, जे कोई यूनिवर्सिटी का प्रोजेक्ट आना वा जां होर कोई इंपोर्टेंट प्रोजेक्ट हैगा वा मिनिस्ट्री ऑफ कॉलेजेस एंड यूनिवर्सिटी के नाल इंफ्रास्ट्रक्चर के प्रोजेक्ट्स जोड़े है। जे आप गल करिए हॉस्पिटल का, जो ब्रैम्पटन का अपना जोड़ा है सैकंड फुल फ्लैश हॉस्पिटल जो आप बना जा रहे हैं वह भी मिनिस्ट्री ऑफ इंफ्रास्ट्रक्चर अंदर जो फॉल करता जी, जे P3 प्रोजेक्ट्स होंगे उन्होंने जो ब्रैम्पटन हॉस्पिटल हैगा उन्होंने असं एक प्रायोरिटी के तौर पर रखा है कि जो इंपोर्टेंट प्रोजेक्ट हैगा वो सिटी ऑफ ब्रैम्पटन के लिए, नाल दी नाल जो एवेंचुअली जो मैडिकल स्कूल जो इतने ब्रैम्पटन के बनूगा वो भी मिनिस्ट्री ऑफ इंफ्रास्ट्रक्चर के नाल ही अलोंग विद जी मिनिस्ट्री ऑफ हेल्थ के नाल जो जी ज्वाइंट प्रोजेक्ट होगा। जे अपने रोड्स होंगे हाईवेज होंगे जिदा आप हाईवे 413 की गल करिए मिनिस्ट्री ऑफ ट्रांसपोर्टेशन असं मिल के काम करांगे, वधिया हाईवेज जिहड़े बनाउणे आ वधिया रोड्स जिहड़े बनाउणे आ जी उन्हां लई काम करांगे, नाल दी नाल जिहड़ी ट्रांजिट सिस्टम जिहड़ा हैगा जे आप ब्रैम्पटन की गल करिए ओंटारियो की गल करिए जिहड़ा ट्रांजिट नूं असीं किद्दां इंप्रूव करना वो भी मिनिस्ट्री ऑफ ट्रांसपोर्टेशन दे नाल असीं मिल के काम करदे आ। उहदे नाल दी नाल जिहड़े ICIP प्रोजेक्ट्स हुंदे आ जिहदे विच आपां हुणे पिछे जे तुसीं देखिआ होगा चंगूजी वैलनेस सेंटर दे विच असीं ग्रांट दित्ती सी, हुण ग्रैंड गिब्सन जिहड़ा हैगा जी उहदे विच लास्ट वीक जिहड़ी सी अनाउंसमेंट की ऑलमोस्ट $18 million जो सा गवर्नमेंट दे रही है प्रोजेक्ट की रीडिवेलपमेंट के लिए, जेडे उ नवा जो जिम बनूगा वे होर जी फैसिलिटीज है उन्होंने इंप्रूव किया जाऊगा। सो मिनिस्ट्री ऑफ इंफ्रास्ट्रक्चर जो मैं कह समअप करा जी, देखो सारिया मिनिस्ट्रीज मिल के काम करती है, कोई भी जो इंपोर्टेंट प्रोजेक्ट हों वा जिड़िया असं डिफरेंट डिफरेंट मिनिस्ट्रीज काम करते हैं किदा जो प्रोजेक्ट हकीकत बदलिया जाए जी। जी बिल्कुल अमरजोत जी, थोड़े तो यह भी जानना चाहवांगे कि जो पार्लीमेंट्री असिस्टेंट की जो पोजिशन असाइन होंगी है तो यदा की क्राइटेरिया होंगे है, या फिर जो प्रीमियर ने वो आप ही कैंडीडेट पिक करते हैं, तो लगता है कि तुहानू इस पोजिशन लिए क्यों चुनिया गया? बिल्कुल बहुत बढ़िया क्वेश्चन है। देखो मैंने लगता कि एक तुहाडी बैकग्राउंड जी है कि काम किया वा पहला किदा जो इंट्रस्ट कि ज्यादा है वा कई जिदा एवेंचुअली जो डिसीजन होंगे वा प्रीमियर ऑफिस जो है उन्होंने टीम जी जी डिसाइड करती है, नाल दी नाल जिहड़े मिनिस्टर हैगे उन्हां दी भी डेफिनेटली इहदे विच राय लई जांदी है कि किहड़ा बंदा जिहड़ा सूटेबल होऊगा तुहाडी मिनिस्ट्री दे लई, कड़े मिनिस्टर एंड जिहड़ा PA हैगे इकट्ठे किद्दां मिल के जिहड़े प्रोजेक्ट्स हैगे उन्हां लई काम कर सकदे आ। सो मैं प्रीमियर दा फिर एक बार धन्नवाद करदा कि उन्होंने मैनूं इहदे लई सूटेबल समझिया कि जिहड़ी मिनिस्ट्री ऑफ इंफ्रास्ट्रक्चर हैगी आ बहुत इंपोर्टेंट प्रोजेक्ट हुंदा वा, नैक्सट वीक जिहड़ी साडी नैक्सट मंथ जिहड़ी हैगी आ जी इंटीरियर म्युनिसिपैलिटीज़ दे नाल साडी मीटिंग्स जिहड़ियां हुंदियां वा AMO जिहनूं आपां कहिंदे आ कॉन्फ्रेंस वह भी जी ज्यादा मीटिंग्स जी होंगे मिनिस्ट्री ऑफ इंफ्रास्ट्रक्चर अंदर फॉल कर दी वा कि प्रोजेक्ट्स जो है सिटी के लिए इंपोर्टेंट आ। मैंने लगता कि वह जिदा अपना हॉस्पिटल का मैनशन किया, बाकी डिफरेंट सिटीज़ है उन्होंने ट्रांजिट या हॉस्पिटल या स्कूल्स
ਜਾਂ ਹੋਰ ਵੀ ਜਿਹੜੇ ਰੋਡਸ ਜਾਂ ਹਾਈਵੇਜ਼ ਦੀ ਗੱਲ ਕਰੀਏ ਜਿਹੜੇ ਇੰਪੋਰਟੈਂਟ ਪ੍ਰੋਜੈਕਟ ਹੈਗੇ ਆ ਉਹਨਾਂ ਉੱਪਰ ਕੰਮ ਕਰਨਾ ਵਾ। ਸੋ ਮੈਂ ਪ੍ਰੀਮੀਅਰ ਦਾ ਥੈਂਕ ਯੂ ਕਰਦਾ ਕਿ ਜਿਹੜਾ ਉਹਨਾਂ ਨੇ ਮੈਨੂੰ ਓਪਰਚੁਨਿਟੀ ਦਿੱਤੀ ਹੈ ਕਿ ਮੈਂ ਇਹ ਰੋਲ ਜਿਹੜਾ ਉਹ ਅਦਾ ਕਰ ਸਕਾਂ। ਜੀ ਜੀ ਅਮਰਜੋਤ ਜੀ, ਤੁਸੀਂ ਜੇ ਅਸੀਂ ਗੱਲ ਕਰੀਏ ਅੱਜ ਦੀ ਯੰਗ ਜਨਰੇਸ਼ਨ ਦੀ, ਤਾਂ ਤੁਸੀਂ ਬਹੁਤ ਵਧੀਆ ਐਗਜ਼ਾਮਪਲ ਹੈਗੇ ਉਹਨਾਂ ਵਾਸਤੇ, ਖਾਸ ਕਰਕੇ ਇੰਟਰਨੈਸ਼ਨਲ ਸਟੂਡੈਂਟਸ ਵਾਸਤੇ, ਕਿਉਂਕਿ ਤੁਸੀਂ ਵੀ ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਹੀ ਕੈਨੇਡਾ ਆਏ ਸੀਗੇ ਔਰ ਅੱਜ ਇੱਕ ਬਹੁਤ ਵੱਡਾ ਪੋਰਟਫੋਲੀਓ ਤੁਸੀਂ ਹੈਂਡਲ ਕਰ ਰਹੇ ਹੋ। ਜੇ ਅਸੀਂ ਦੇਖੀਏ ਤਾਂ ਅੱਜ ਕੱਲ੍ਹ ਇੰਟਰਨੈਸ਼ਨਲ ਸਟੂਡੈਂਟਸ ਵੀ ਕਾਫੀ ਚਰਚਾ ਦੇ ਵਿੱਚ ਹੈਗੇ ਨੇ, ਆਪਣੀਆਂ ਕੁਛ ਹਰਕਤਾਂ ਕਰਕੇ ਕਾਫੀ ਚਰਚਾ ਦੇ ਵਿੱਚ ਹੈਗੇ ਨੇ, ਜਿਸ ਕਰਕੇ ਕਮਿਊਨਿਟੀ ਦਾ ਜਿਹੜਾ ਨਾਮ ਹੈਗਾ ਉਹ ਵੀ ਕਿਤੇ ਨਾ ਕਿਤੇ ਖਰਾਬ ਹੁੰਦਾ, ਇਫੈਕਟ ਪੈਂਦਾ ਹੈ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਹਾਂ ਜੀ, ਦੇਖੋ ਜੀ, ਮੈਂ ਵੀ ਜਿੱਦਾਂ ਅੱਜ ਭੈਣ ਭਰਾ ਆਪਣੇ ਆਉਂਦੇ ਸਟੂਡੈਂਟਸ ਜਿਹੜੇ ਆ ਰਹੇ ਉਹਨਾਂ ਦੇ ਤਰ੍ਹਾਂ ਹੀ ਅਸੀਂ ਵੀ ਜਿਹੜੇ ਅੱਜ ਤੋਂ 12-13 ਸਾਲ ਪਹਿਲਾਂ ਇੱਥੇ ਕੈਨੇਡਾ ਦੇ ਵਿੱਚ ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਆਏ ਸੀ, ਜਿਹਦੇ ਲਈ ਹੁੰਦੇ ਆ ਜੀ ਬਹੁਤ ਜਿਹੜਾ ਮਨ ਜਿਹੜਾ ਦੁਖੀ ਹੁੰਦਾ ਕਿ ਜਿਹੜੀ ਸਾਰੀ ਸਟੂਡੈਂਟ ਕਮਿਊਨਿਟੀ ਦਾ ਨਾਮ ਖਰਾਬ ਹੁੰਦਾ ਇਹਦੇ ਨਾਲ, ਨਾਲ ਦੀ ਨਾਲ ਜਿਹੜੀ ਆਪਣੀ ਪੰਜਾਬੀ ਕਮਿਊਨਿਟੀ ਹੈਗੀ ਇੰਡੋ ਕੈਨੇਡੀਅਨ ਕਮਿਊਨਿਟੀ ਆ ਉਹਨਾਂ ਦਾ ਨਾਮ ਖਰਾਬ ਹੁੰਦਾ ਵਾ। ਬਟ ਔਰ ਜਿਹੜੇ ਹੈਗੇ ਜੀ 97 ਜਾਂ 98% ਜਿਹੜੇ ਸਟੂਡੈਂਟਸ ਆ, ਜਸਲੀਨ ਜੀ, ਬਹੁਤ ਹੀ ਮਿਹਨਤੀ ਸਟੂਡੈਂਟਸ ਆ। ਜਿੱਦਾਂ ਅਸੀਂ ਪਹਿਲਾਂ ਵੀ ਦੇਖਦੇ ਹਾਂ ਸਾਡੇ ਨਾਲ ਵੀ ਜਿਹੜੇ ਸਟੂਡੈਂਟਸ ਆਏ ਸੀ ਉਹਨਾਂ ਨੇ ਕਾਫੀ ਆਪਣੀ ਆਪਣੀ ਫੀਲਡ ਦੇ ਵਿੱਚ ਕਹਿ ਲਓ ਕਿ ਸਕਸੈਸਫੁਲ ਹੈਗੇ ਆ। ਮੈਂ ਪਰਸਨਲੀ ਕਈ ਸਟੂਡੈਂਟਸ ਜਿਹੜੇ ਜਾਣਦਾ ਕਾਫੀ ਵਧੀਆ ਜਿਹੜਾ ਉਹ ਕੰਮ ਕਰ ਰਹੇ ਆ, ਬਾਕੀ ਆਪਣੀ ਮਿਹਨਤ ਕਰਦੇ ਆ, ਜਿਹੜੇ ਹੁਣ ਵੀ ਸਟੂਡੈਂਟਸ ਆਉਂਦੇ ਆ ਆਪਣਾ ਕੰਮ ਕਰਦੇ, ਆਪਣੀਆਂ ਫੀਸਾਂ ਕਵਰ ਕਰਦੇ, ਆਪਣੇ ਫੈਮਿਲੀ ਦੀ ਵੀ ਸਪੋਰਟ ਕਰਦੇ ਆ। ਜਿਹੜੇ 2% ਲੋਕ ਇੱਦਾਂ ਦੇ ਹੈਗੇ ਆ ਜੀ ਜਿਹੜਾ ਕਮਿਊਨਿਟੀ ਦਾ ਨਾਮ ਖਰਾਬ ਕਰਦੇ ਆ, ਮੈਨੂੰ ਲੱਗਦਾ ਕਿ ਉਹਨਾਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ ਕਿ ਆਪਾਂ ਇੱਕ ਵਰਲਡ ਦੀ ਬੈਸਟ ਕੰਟਰੀ ਦੇ ਵਿੱਚ ਬੈਠੇ ਹਾਂ, ਜਿੱਥੋਂ ਆਪਾਂ ਨੂੰ ਓਪਰਚੁਨਿਟੀ ਮਿਲਦੀ ਆ ਕਿ ਆਪਾਂ ਇੱਥੇ ਕਿੱਦਾਂ ਵੀ ਗਰੋ ਕਰ ਸਕਦੇ ਹਾਂ ਜੀ। ਜੇ ਤੁਸੀਂ ਕੰਮ ਇੱਥੇ ਮਿਹਨਤ ਕਰਦੇ ਆ, ਵਰਕ ਹਾਰਡ ਕਰਦੇ ਆ, ਸਕਾਈ ਇਜ਼ ਦਾ ਲਿਮਿਟ, ਤੁਸੀਂ ਮਿਹਨਤ ਕਰੋ, ਆਪਣਾ ਜਿਹੜਾ ਰੈਕਰਡ ਆ ਤੁਹਾਡਾ ਇਹ ਕੰਟਰੀ ਦੇ ਵਿੱਚ ਬਹੁਤ ਮੈਨੂੰ ਲੱਗਦਾ ਇੰਪੋਰਟੈਂਟ ਹੈਗਾ ਵਾ। ਮੈਂ ਪਰਸਨਲੀ ਕਈ ਸਟੂਡੈਂਟਸ ਨੂੰ ਜਾਣਦਾ ਜਿਹੜੇ ਸਾਡੇ ਟਾਈਮ 'ਤੇ ਵੀ ਇੱਕ ਦੋ ਇੱਦਾਂ ਦੇ ਜਿਹੜੇ ਹੈਗੇ ਸੀ ਜਿਹਨਾਂ ਐਕਟੀਵਿਟੀਜ਼ ਵਿੱਚ ਇਨਵੋਲਵ ਹੁੰਦੇ ਸੀ, ਉਹਨਾਂ ਨੂੰ ਬਾਅਦ 'ਚੋਂ PR ਲੈਣ ਦੇ ਵਿੱਚ ਵੀ ਕਈ ਵਾਰ ਤੁਹਾਨੂੰ 10-10 ਸਾਲ ਲੱਗ ਜਾਂਦੇ ਆ ਜੀ। ਨਾਲ ਦੀ ਨਾਲ ਤੁਸੀਂ ਲੋਇਰਸ ਜਿਹੜੇ ਕਰੋ ਤੁਹਾਡਾ ਇੰਨਾ ਇੰਨਾ ਖਰਚਾ ਹੁੰਦਾ ਵਾ, ਪਲੱਸ ਤੁਹਾਨੂੰ ਸਟ੍ਰੈਸ ਜਿਹੜੀ ਤੁਹਾਡੇ ਪੇਰੈਂਟਸ ਦੇ ਉੱਪਰ ਜਿਹੜਾ ਬਰਡਨ ਪੈਂਦਾ ਵਾ, ਤੁਹਾਡੇ ਪੇਰੈਂਟਸ ਜਿਹੜੇ ਇੰਨੇ ਪੈਸੇ ਲਾ ਕੇ ਤੁਹਾਨੂੰ ਭੇਜਦੇ ਆ, ਉਹਨਾਂ ਨੂੰ ਇਹ ਚੀਜ਼ਾਂ ਤੋਂ ਬਾਜ ਆਉਣਾ ਚਾਹੀਦਾ ਹੈ ਕਿ ਤੁਸੀਂ ਕੰਟਰੀ ਦੇ ਵਿੱਚ ਆਏ ਹਾਂ, ਮਿਹਨਤ ਕਰੋ। ਲੇਕਿਨ ਫਿਰ 97% ਜਿਹੜੇ ਸਟੂਡੈਂਟਸ ਆ ਜੀ ਬਹੁਤ ਮਿਹਨਤੀ ਆ ਭੈਣ ਭਰਾ, ਮੈਂ ਕਈਆਂ ਨੂੰ ਜਾਣਦਾ ਜਿਹੜੇ ਆਪਣਾ ਮਿਹਨਤ ਕਰਦੇ ਆ, 14-14, 15-15 ਘੰਟੇ ਕੰਮ ਕਰਦੇ ਆ, ਫੀਸਾਂ ਕਵਰ ਕਰਦੇ ਆ, ਫੈਮਿਲੀ ਨੂੰ ਸਪੋਰਟ ਕਰਦੇ ਆ, ਨਾਲ ਦੀ ਨਾਲ ਕੰਟਰੀ ਦੀ ਇਕਨੋਮੀ ਦੇ ਵਿੱਚ ਕੰਟਰੀਬਿਊਟ ਕਰਦੇ ਆ, ਇੱਥੋਂ ਦੇ ਕਲਚਰ ਦੇ ਵਿੱਚ ਜਿਹੜੇ ਕੰਟਰੀਬਿਊਟ ਕਰਦੇ ਆ। ਜੀ ਬਿਲਕੁਲ, ਇਕਨੋਮੀ ਦੇ ਵਿੱਚ ਡੈਫੀਨੇਟਲੀ ਇੰਟਰਨੈਸ਼ਨਲ ਸਟੂਡੈਂਟਸ ਕਾਫੀ ਕੰਟਰੀਬਿਊਟ ਕਰਦੇ ਨੇ। ਪੈਂਡੈਮਿਕ ਦੀ ਜੇ ਅਸੀਂ ਗੱਲ ਕਰੀਏ ਤਾਂ ਅਮਰਜੋਤ ਜੀ, ਜਿਸ ਤਰ੍ਹਾਂ ਅਸੀਂ ਦੇਖਿਆ ਕਿ ਖਾਸ ਕਰਕੇ ਪੈਂਡੈਮਿਕ ਦੌਰਾਨ ਇੰਟਰਨੈਸ਼ਨਲ ਸਟੂਡੈਂਟਸ ਨੂੰ ਕਾਫੀ ਨੁਕਸਾਨ ਹੋਇਆ, ਕੁਛ ਬੱਚਿਆਂ ਦੀ ਸੁਸਾਈਡ ਦੀ ਖਬਰ ਵੀ ਆਈ, ਕੁਛ ਬੱਚਿਆਂ ਦੇ ਡਿਪਰੈਸ਼ਨ ਦੇ ਵਿੱਚ ਜਾਣ ਦਾ ਵੀ ਪਤਾ ਚੱਲਿਆ। ਸੋ ਕਿਤੇ ਨਾ ਕਿਤੇ ਪੈਂਡੈਮਿਕ ਦਾ ਕਾਫੀ ਜਿਹੜਾ ਹੈ ਮਾੜਾ ਅਸਰ ਇੰਟਰਨੈਸ਼ਨਲ ਸਟੂਡੈਂਟਸ 'ਤੇ ਪਿਆ, ਉਹਨਾਂ ਦੀ ਜੋਬਸ ਵੀ ਗਈ ਅਤੇ ਉਹਨਾਂ ਦਾ ਜਿਹੜੇ ਕਾਲਜਿਸ ਸੀਗੇ ਉਹ ਕਲਾਸਿਸ ਵੀ ਕਿਤੇ ਨਾ ਕਿਤੇ ਨੁਕਸਾਨ ਹੋਇਆ ਉਹਨਾਂ ਨੂੰ ਕਲਾਸਿਸ ਦਾ ਵੀ। ਸੋ ਤੁਹਾਡੇ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਕਿਸ ਤਰ੍ਹਾਂ ਤੁਹਾਡੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਬੱਚਿਆਂ ਦੀ ਹੈਲਪ ਕੀਤੀ ਜਾਏ, ਔਰ ਕੀ ਤੁਹਾਨੂੰ ਲੱਗਦਾ ਹੈ ਕਿ ਕੁਛ ਬੱਚੇ ਜਿਹੜੇ ਕਿ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਨੇ ਕਿਤੇ ਨਾ ਕਿਤੇ ਉਹ ਬਹੁਤ ਯੰਗ ਏਜ ਦੇ ਵਿੱਚ ਇੱਥੇ ਆ ਰਹੇ ਨੇ, ਕੈਨੇਡਾ ਆ ਰਹੇ ਨੇ, ਇਸ ਕਰਕੇ ਉਹਨਾਂ ਨੂੰ ਸਹੀ ਫੈਸਲੇ ਲੈਣ ਦੀ ਸ਼ਾਇਦ ਫਿਲਹਾਲ ਸਮਝ ਨਹੀਂ ਹੈਗੀ? ਪੈਂਡਮਿਕ ਦੇ ਵਿੱਚ ਡੈਫੀਨੇਟਲੀ ਜੀ ਦੇਖੋ, ਸਟੂਡੈਂਟਸ ਦੇ ਨਾਲ ਨਾਲ ਜਿੰਨੀਆਂ ਹੋਰ ਕਮਿਊਨਿਟੀਜ਼ ਹੈਗੀਆਂ ਵਾ, ਆਪਣੇ ਸਾਰੇ ਫੈਮਿਲੀਜ਼ ਦੀ ਗੱਲ ਕਰੀਏ, ਕਾਫੀ ਇੰਪੈਕਟਡ ਹੋਈਆਂ ਵਾ ਆਪਣੀ ਮੈਂਟਲ ਹੈਲਥ ਦੇ ਉੱਪਰ, ਤੁਹਾਡੀ ਫਿਜ਼ੀਕਲ ਹੈਲਥ ਦੇ ਉੱਪਰ ਕਾਫੀ ਜਿਹੜਾ ਕਹਿ ਲਓ ਕਿ ਇਹਦਾ ਅਸਰ ਹੋਇਆ ਵਾ। ਸਟੂਡੈਂਟ ਕਮਿਊਨਿਟੀ ਵੀ ਉਹਨਾਂ ਵਿੱਚੋਂ ਇੱਕ ਆ, ਕਾਫੀ ਮੈਨੂੰ ਪਤਾ ਕਿ ਸਟ੍ਰੈਸਫੁਲ ਟਾਈਮਸ ਦੇ ਵਿੱਚ ਤੁਹਾਨੂੰ ਜਾਣਾ ਪੈਂਦਾ ਵਾ, ਜਦੋਂ ਕੰਮ ਦੀ ਕੋਈ ਪ੍ਰੋਬਲਮ ਆਉਂਦੀ ਆ, ਪਿੱਛੋਂ ਤੁਹਾਡੇ ਫੈਮਿਲੀ ਦੇ ਉੱਪਰ ਵੀ ਜਿਹੜਾ ਤੁਹਾਨੂੰ ਕਹਿ ਲਓ ਕਿ ਬਰਡਨ ਹੁੰਦਾ ਵਾ, ਨਾਲ ਦੀ ਨਾਲ ਜਿਹੜਾ ਤੁਸੀਂ ਕਈ ਵਾਰ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਆ। ਇੱਥੇ ਜਦੋਂ ਜੀ ਪੈਂਡਮਿਕ ਸਟਾਰਟ ਹੋਇਆ ਸੀ, ਇੱਕ ਚੀਜ਼ ਲਈ ਮੈਂ ਐਡਵੋਕੇਟ ਕੀਤਾ ਜਸਲੀਨ ਜੀ ਕਿ ਜਿਹੜੇ ਹੈਗੇ ਆ ਸਟੂਡੈਂਟ ਕਮਿਊਨਿਟੀ ਆਪਣੀ ਹੈਗੀ, ਉਹਨਾਂ ਕੋਲ ਤੁਹਾਨੂੰ ਪਤਾ ਕਿ ਹੈਲਥ ਜਿਹੜਾ ਕਾਰਡ ਹੁੰਦਾ ਪ੍ਰੋਪਰ ਨਹੀਂ ਹੁੰਦਾ, ਜਿਹੜਾ ਤੁਹਾਨੂੰ ਕਾਲਜ ਵੱਲੋਂ ਹੈਲਥ ਕਾਰਡ ਮਿਲਦਾ ਤੁਹਾਡਾ ਸਰਟਨ ਤੁਹਾਨੂੰ ਇੱਕ ਲਿਮਿਟ ਤੱਕ ਤੁਹਾਨੂੰ ਕਵਰ ਕਰਦਾ ਵਾ। ਸੋ ਇਹਦੇ ਲਈ ਮੈਂ ਐਡਵੋਕੇਟ ਕੀਤਾ ਸੀ ਕਿ ਜਿੰਨੇ ਵੀ ਆਪਣੇ ਸਟੂਡੈਂਟ ਭੈਣ ਭਰਾ ਹੈਗੇ ਆ ਜਿਹੜੇ ਪੈਂਡਮਿਕ ਦੇ ਦਰਮਿਆਨ ਉਹਨਾਂ ਨੂੰ ਕਹਿ ਲਓ ਕਿ ਕੋਈ ਵੀ ਜੇ ਹੋਸਪਿਟਲ ਦੇ ਵਿੱਚ ਜਾਣਾ ਪੈਂਦਾ ਵਾ, ਜਾਂ ਉਹਨਾਂ ਨੂੰ ਕੋਈ ਕਹਿ ਲਓ ਕਿ ਟੈਸਟ ਕਰਵਾਉਣਾ ਕੋਵਿਡ ਦੇ ਰਿਲੇਟਡ, ਜਾਂ ਹੋਰ ਵੀ ਕੋਈ ਪ੍ਰੋਬਲਮ ਹੈਗੀ ਹੈ, ਨੋਟ ਓਨਲੀ ਕਰੋਨਾ ਦੇ ਰਿਲੇਟਡ ਕੋਈ ਹੋਰ ਪ੍ਰੋਬਲਮ ਹੈਲਥ ਇਸ਼ੂਜ਼ ਹੈਗੇ ਆ, ਉਹਨਾਂ ਦਾ ਜਿਹੜਾ ਜਿੰਨਾ ਵੀ ਖਰਚਾ ਹੋਊਗਾ ਜੀ ਉਹ ਜਿਹੜੀ ਅੰਟਾਰੀਓ ਗਵਰਨਮੈਂਟ ਕਵਰ ਕਰੂਗੀ। ਇਹਦੇ ਚੀਜ਼ ਲਈ ਮੈਂ ਐਡਵੋਕੇਟ ਕੀਤਾ ਸੀ ਕਿਉਂਕਿ ਮੈਨੂੰ ਪਤਾ ਕਿ ਜਿਹੜੇ ਸਟੂਡੈਂਟ ਕਮਿਊਨਿਟੀ ਆਉਂਦੀ ਹੈ ਉਹਨਾਂ ਉੱਪਰ ਕਾਫੀ ਤੁਹਾਡੇ ਕਈ ਵਾਰ ਨਹੀਂ ਇਹਨਾਂ ਦੇ ਰਿਸੋਰਸਿਸ ਹੁੰਦੇ। ਜਿਹੜੀ ਵੀ ਜੀ ਸਪੋਰਟ ਹੈਗੀ ਆ, ਜਿੱਦਾਂ ਕਹੀਏ ਕਿ ਜਿੱਥੋਂ ਤੁਸੀਂ PR ਹੈਗੇ ਆ ਜਾਂ ਸਿਟੀਜ਼ਨ ਹੈਗੇ ਆ ਜਾਂ ਸਟੂਡੈਂਟ ਆਪਣੀ ਕਮਿਊਨਿਟੀ ਇੱਥੇ ਆਈ ਆ, ਉਹਨਾਂ ਲਈ ਵੀ ਜਿਹੜੀਆਂ ਸਾਰੀਆਂ ਸਪੋਰਟ ਇੱਥੇ ਅਵੇਲੇਬਲ ਹੈਗੀ ਆ, ਤੁਸੀਂ ਮੈਂਟਲ ਹੈਲਥ ਸਪੋਰਟ ਲਾਈਨ ਜਾਂ ਹੈਲਪ ਲਾਈਨ ਦੇ ਉੱਪਰ ਕਾਲ
ਸਾਡੀ ਗਵਰਨਮੈਂਟ ਜਿਹੜੀ ਹੈ ਜੀ ਮੈਂਟਲ ਹੈਲਥ ਨੂੰ ਕਾਫੀ ਸੀਰੀਅਸ ਲੈਂਦੀ ਹੈ ਇਟਸ ਯੂ ਨੋ ਕਹਿ ਲਓ ਕਿ ਬਹੁਤ ਹਰ ਘਰ ਦੇ ਵਿੱਚ ਕੋਈ ਨਾ ਕੋਈ ਜਾਂ ਤੁਹਾਡਾ ਫੈਮਿਲੀ ਮੈਂਬਰ ਜਾਂ ਤੁਹਾਡਾ ਕੋਈ ਫਰੈਂਡ ਜਾਂ ਫਰੈਂਡ ਆਫ ਫਰੈਂਡ ਜਿਹੜਾ ਹੁੰਦਾ ਵਾ ਮੈਂਟਲ ਹੈਲਥ ਦੇ ਨਾਲ ਜਿਹੜਾ ਇਫੈਕਟਿਡ ਹੁੰਦਾ ਵਾ ਸੋ ਸਾਡੀ ਗਵਰਨਮੈਂਟ ਵਿੱਚ ਜਿਹੜੀ $3.8 billion ਜਿਹੜਾ ਇਨਵੈਸਟ ਕਰ ਰਹੀ ਹੈ ਮੈਂਟਲ ਹੈਲਥ ਦੇ ਉੱਪਰ ਕਾਫੀ ਜਿਹੜੀਆਂ ਆਰਗੇਨਾਈਜੇਸ਼ਨ ਲੋਕਲ ਹੈਗੀਆਂ ਉਹਨਾਂ ਨੂੰ ਅਸੀਂ ਸਪੋਰਟ ਕਰ ਰਹੇ ਹਾਂ ਅਤੇ ਅੱਗੇ ਵੀ ਜਿਹੜੀ ਸਪੋਰਟ ਕਰਦੇ ਰਹਾਂਗੇ ਸੋ ਕੋਈ ਵੀ ਸਟੂਡੈਂਟ ਭੈਣ ਭਰਾ ਸਪੋਰਟ ਬਾਰੇ ਜਾਣਕਾਰੀ ਲੈਣਾ ਚਾਹੁੰਦਾ ਵਾ ਤੁਸੀਂ ਮੈਨੂੰ ਡਾਇਰੈਕਟਲੀ ਕੰਟੈਕਟ ਕਰ ਸਕਦੇ ਆ ਮੇਰੇ ਆਫਿਸ ਨੂੰ ਕੰਟੈਕਟ ਕਰ ਸਕਦੇ ਆ ਕੋਈ ਵੀ ਹੋਰ ਤੁਹਾਨੂੰ ਗਾਈਡੈਂਸ ਚਾਹੀਦੀ ਆ ਤੁਸੀਂ ਬਿਲਕੁਲ ਕਦੀ ਵੀ ਕਹਿ ਲਓ ਕਿ ਬਿਨਾਂ ਝਿਜਕ ਤੁਸੀਂ ਮੈਨੂੰ ਕਾਲ ਕਰ ਸਕਦੇ ਆ ਡਾਇਰੈਕਟਲੀ ਮੈਂ ਤੁਹਾਨੂੰ ਜਿਹੜਾ ਅੱਗੇ ਗਾਈਡ ਕਰ ਦੂੰਗਾ ਕਿੱਦਾਂ ਤੁਸੀਂ ਇਹ ਸਪੋਰਟ ਜਿਹੜੀ ਹੈਗੀ ਆ ਜੀ ਉਹਨੂੰ ਤੁਸੀਂ ਜਿਹੜਾ ਲੈ ਸਕਦੇ ਆ ਜੀ ਅਮਰਜੋਤ ਜੀ ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਾਂਗੇ ਰੀਸੈਂਟਲੀ ਓਨਟੇਰੀਓ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਓਨਟੇਰੀਓ ਦੇ ਵਿੱਚ ਫੁੱਲ ਇੰਟਰਨੈਟ ਕਨੈਕਟੀਵਿਟੀ ਲਈ ਸਰਕਾਰ ਵੱਲੋਂ $4 billion ਦਾ ਨਿਵੇਸ਼ ਕੀਤਾ ਜਾਏਗਾ ਔਰ ਇਹ ਜਿਹੜੀ ਫੁੱਲ ਕਨੈਕਟੀਵਿਟੀ ਹੈਗੀ ਹੈ ਇਸ ਨੂੰ ਯਕੀਨੀ ਬਣਾਇਆ ਜਾਏਗਾ 2025 ਤੱਕ ਸੋ ਕਿਸ ਤਰ੍ਹਾਂ ਹੁਣ ਤੁਹਾਡੇ ਵੱਲੋਂ ਔਰ ਤੁਹਾਡੀ ਮਿਨਿਸਟਰੀ ਵੱਲੋਂ ਜਿਹੜੇ ਹੈਗਾ ਉਹ ਕੰਮ ਕੀਤਾ ਜਾਏਗਾ ਸੋ ਦੈਟ ਜਿਹੜਾ ਇਹ ਟਾਰਗੇਟ ਹੈ ਉਹ ਸਹੀ ਟਾਈਮ 'ਤੇ ਪੂਰਾ ਕੀਤਾ ਜਾ ਸਕੇ ਥੈਂਕ ਯੂ ਪਹਿਲਾਂ ਹਾਈਲਾਈਟ ਕਰਨ ਨੂੰ ਜੀ ਇਹ ਵੀ ਇੱਕ ਬਹੁਤ ਇੰਪੋਰਟੈਂਟ ਫਾਈਲ ਆ ਜਿਹੜੀ ਆਪਣਾ ਇੰਟਰਨੈਟ ਸਰਵਿਸਿਜ਼ ਹੈਗੀਆਂ ਬ੍ਰੋਡਬੈਂਡ ਕਨੈਕਟੀਵਿਟੀ ਜਿਹੜੀ ਆ ਆਪਾਂ ਰੂਰਲ ਏਰੀਆਜ਼ ਦੇ ਵਿੱਚ ਦੇਖਦੇ ਹਾਂ ਕਾਫੀ ਉੱਥੇ ਪ੍ਰੋਬਲਮ ਆਉਂਦੀ ਆ ਇੰਟਰਨੈਟ ਕਨੈਕਸ਼ਨ ਜਿਹੜਾ ਸਟੇਬਲ ਨਹੀਂ ਹੁੰਦਾ ਕਈ ਵਾਰ ਤੁਹਾਡਾ ਕਾਲ ਕਰਦੇ ਕਰਦੇ ਅਸੀਂ ਵੀ ਕਈ ਵਾਰ ਅੱਜ ਕੱਲ੍ਹ ਕਿਉਂਕਿ ਵਰਚੁਅਲ ਵਰਲਡ ਦਾ ਜਿਹੜਾ ਜ਼ਮਾਨਾ ਵਾ ਅਸੀਂ ਕਈ ਵਾਰ ਜਿਹੜੀਆਂ ਕਾਨਫਰੰਸ ਕਰਦੇ ਹਾਂ ਵਰਚੁਅਲ ਕਾਲਸ ਹੁੰਦੀਆਂ ਵਾ ਆਪਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੀ ਜਿਹੜੀ ਕਨੈਕਟੀਵਿਟੀ ਕਾਫੀ ਹੁੰਦੇ ਆ ਕਰ ਰਹੀ ਹੈ ਏਰੀਆਜ਼ ਦੇ ਉੱਪਰ ਕਿ ਜਿਹੜਾ ਬ੍ਰੋਡਬੈਂਡ ਕਨੈਕਟੀਵਿਟੀ ਹੈਗੀ ਇੰਟਰਨੈਟ ਕਨੈਕਸ਼ਨ ਆ ਇਹਨਾਂ ਨੂੰ ਸਾਰੇ ਅੰਟਾਰੀਓ ਦੇ ਵਿੱਚ ਮੁਹੱਈਆ ਕਰਾਇਆ ਜਾਵੇ ਤੁਹਾਨੂੰ ਹਾਈ ਸਪੀਡ ਇੰਟਰਨੈਟ ਜਿਹੜਾ ਵਾ ਜੀ ਉਹ ਪ੍ਰੋਵਾਈਡ ਕੀਤਾ ਜਾਵੇ ਸੋ ਇਹ ਵੀ ਇੱਕ ਇੰਪੋਰਟੈਂਟ ਪੋਰਟਫੋਲੀਓ ਇੰਪੋਰਟੈਂਟ ਫਾਈਲ ਜਿਹੜੀ ਹੈਗੀ ਆ ਮਿਨਿਸਟਰੀ ਆਫ ਇਨਫਰਾਸਟ੍ਰਕਚਰ ਦੇ ਵਿੱਚ ਇਹਦੇ ਉੱਪਰ ਵੀ ਅਸੀਂ ਦਿਨ ਰਾਤ ਕੰਮ ਕਰਾਂਗੇ ਕਿੱਦਾਂ ਅਸੀਂ ਸਾਰੇ ਇੰਟੀਰੀਓ ਦੇ ਵਿੱਚ ਜਿਹੜਾ ਹਾਈ ਸਪੀਡ ਇੰਟਰਨੈਟ ਆ ਜਿਹੜਾ ਜੀ ਉਹ ਪ੍ਰੋਵਾਈਡ ਕਰਨਾ ਜੀ ਜੀ ਅਸੀਂ ਆਪਣੀ ਗੱਲਬਾਤ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰੱਖਾਂਗੇ ਪਰ ਫਿਲਹਾਲ ਸਮਾਂ ਹੋ ਗਿਆ ਇੱਕ ਛੋਟੀ ਜੀ ਬ੍ਰੇਕ ਦਾ ਬ੍ਰੇਕ ਤੋਂ ਬਾਅਦ ਜਲਦ ਹਾਜ਼ਰ ਹੁੰਦੇ ਹਾਂ ਬ੍ਰੇਕ ਤੋਂ ਬਾਅਦ ਤੁਹਾਡੇ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਸਾਡੇ ਨਾਲ ਲਾਈਨ 'ਤੇ ਹਾਜ਼ਰ ਹਨ ਬ੍ਰੈਂਪਟਨ ਵੈਸਟ ਤੋਂ ਮੈਂਬਰ ਆਫ ਪ੍ਰੋਵਿੰਸ਼ੀਅਲ ਪਾਰਲੀਮੈਂਟ ਅਮਰਜੋਤ ਸੰਧੂ ਜੋ ਨਾਲ ਹੀ ਪਾਰਲੀਮੈਂਟਰੀ ਅਸਿਸਟੈਂਟ ਟੂ ਮਿਨਿਸਟਰ ਆਫ ਇਨਫਰਾਸਟ੍ਰਕਚਰ ਵਜੋਂ ਵੀ ਸੇਵਾਵਾਂ ਨਿਭਾ ਰਹੇ ਹਨ ਅਮਰਜੋਤ ਜੀ ਜਿਸ ਤਰ੍ਹਾਂ ਅਸੀਂ ਗੱਲ ਕਰ ਰਹੇ ਸੀਗੇ ਤੁਹਾਡੀ ਪੋਰਟਫੋਲੀਓ ਦੀ ਤੁਹਾਡੀ ਰਿਸਪੋਂਸੀਬਿਲਿਟੀਜ਼ ਦੀ ਨਾਲ ਹੀ ਤੁਹਾਡੇ ਤੋਂ ਜਾਣਨਾ ਚਾਹਾਂਗੇ ਤੁਸੀਂ ਬ੍ਰੈਂਪਟਨ ਨੂੰ ਰਿਪ੍ਰੈਜੈਂਟ ਕਰਦੇ ਹੋ ਬ੍ਰੈਂਪਟਨ ਦੀ ਰਾਈਡਿੰਗ ਨੂੰ ਰਿਪ੍ਰੈਜੈਂਟ ਕਰਦੇ ਹੋ ਸੋ ਬ੍ਰੈਂਪਟਨ ਦੀ ਜੇ ਅਸੀਂ ਗੱਲ ਕਰੀਏ ਖਾਸ ਕਰਕੇ ਤਾਂ ਬ੍ਰੈਂਪਟਨ ਦੇ ਵਿੱਚ ਕਾਫੀ ਸਮੇਂ ਤੋਂ ਆਟੋ ਇੰਸ਼ੋਰੈਂਸ ਦਾ ਜਿਹੜਾ ਇਸ਼ੂ ਹੈਗਾ ਉਹ ਚੱਲਦਾ ਆ ਰਿਹਾ ਹੈ ਪਰ ਕਈ ਸਾਲ ਹੋ ਗਏ ਨੇ ਪਾਰਟੀ ਵੀ ਚੇਂਜ ਹੋ ਗਈ ਸਰਕਾਰ ਬਦਲ ਗਈ ਕਈ ਸਾਲ ਹੋ ਗਏ ਨੇ ਹਲੇ ਤੱਕ ਇਹ ਇਸ਼ੂ ਜਿਹੜਾ ਹੈ ਉਹ ਸੋਲਵ ਨਹੀਂ ਹੋਇਆ ਹੈ ਉਮੀਦ ਕਰ ਸਕਦੇ ਹਾਂ ਕਿ ਤੁਹਾਡੇ ਵੱਲੋਂ ਕਿਤੇ ਨਾ ਕਿਤੇ ਕੁਐਸਚਨ ਚੁੱਕਿਆ ਜਾਏਗਾ ਔਰ ਜਿਹੜੀ ਆਟੋ ਇੰਸ਼ੋਰੈਂਸ ਦਾ ਜਿਹੜਾ ਰੇਟ ਹੈਗਾ ਬ੍ਰੈਂਪਟਨ ਦੇ ਵਿੱਚ ਉਹ ਘਟਾਇਆ ਜਾਏਗਾ ਹਾਂਜੀ ਦੇਖੋ ਜੀ ਜਿਹੜੇ ਬ੍ਰੈਂਪਟਨ ਦੇ ਜਿਹੜੇ ਮੇਨ ਇਸ਼ੂਜ਼ ਹੈਗੇ ਆ ਅਸੀਂ ਹਮੇਸ਼ਾ ਜਦੋਂ ਦੇ ਇਲੈਕਟ ਹੋਏ ਆ ਇਹਨਾਂ ਬਾਰੇ ਜਿਹੜੀ ਗੱਲ ਕਰਦੇ ਰਹਿੰਦੇ ਹਾਂ ਅਲੋਂਗ ਵਿਦ ਆਪਣੇ ਮਿਨਿਸਟਰ ਪ੍ਰਮੇਸ਼ ਸਰਕਾਰੀ ਆ ਸਾਡੇ ਦੋਵੇਂ ਅਸੀਂ ਜਿਹੜੇ ਰੈਪ੍ਰਜੈਂਟੇਟਿਵ ਹੈਗੇ ਆ ਕਿ ਬ੍ਰੈਂਪਟਨ ਦੇ ਕਿਹੜੇ ਕਿਹੜੇ ਮੇਨ ਇਸ਼ੂਜ਼ ਹੈਗੇ ਆ ਚਾਹੇ ਹੋਸਪਿਟਲ ਦਾ ਇਸ਼ੂ ਹੈਗਾ ਸੀ ਜਾਂ ਆਪਣਾ ਹੁਣ ਆਟੋ ਇੰਸ਼ੋਰੈਂਸ ਦਾ ਇਸ਼ੂ ਜਿਹੜਾ ਹੈਗਾ ਵਾ ਅਸੀਂ ਹਮੇਸ਼ਾ ਇਹਦੇ ਲਈ ਆਵਾਜ਼ ਚੱਕਦੇ ਹਾਂ ਉੱਥੇ ਅਤੇ ਪ੍ਰੀਮੀਅਰ ਸਾਡੇ ਵੀ ਚੀਜ਼ ਅਕਨੋਲੇਜ ਕਰਦੇ ਆ ਕਿ ਜਿਹੜਾ ਸਿਸਟਮ ਹੈਗਾ ਵਾ ਇਹਨੂੰ ਸਿਸਟਮ ਨੂੰ ਓਵਰਹਾਲ ਕਰਨ ਦੀ ਲੋੜ ਹੈ ਇੱਕ ਬ੍ਰੋਕਨ ਸਿਸਟਮ ਹੈਗਾ ਜੇ ਇਹਨੂੰ ਸਿਸਟਮ ਨੂੰ ਪੂਰਾ ਓਵਰਹਾਲ ਕਰਨ ਦੀ ਲੋੜ ਹੈਗੀ ਇਹਦੇ ਕਰਕੇ ਅਸੀਂ ਜਿਹੜਾ ਆਪਣਾ ਨਵੰਬਰ ਦੇ ਵਿੱਚ ਬਜਟ ਪੇਸ਼ ਕੀਤਾ ਸੀ ਜੀ ਉਹਦੇ ਵਿੱਚ ਅਸੀਂ ਇਹਨੂੰ ਲੇਆਊਟ ਕੀਤਾ ਸੀ ਪਲਾਨ ਕਿ ਕਿੱਦਾਂ ਅਸੀਂ ਇੰਸ਼ੋਰੈਂਸ ਨੂੰ ਜਿਹੜੇ ਰੇਟਸ ਪ੍ਰੀਮੀਅਮ ਹੈਗੇ ਨੇ ਉਹਨੂੰ ਟੈਕਲ ਕਰਨਾ ਉਹਦੇ ਵਿੱਚ ਕੰਪੀਟੀਸ਼ਨ ਵਧਾਉਣ ਦੀ ਗੱਲ ਕੀਤੀ ਗਈ ਹੈ ਕਿ ਕਿੱਦਾਂ ਅਸੀਂ ਕੰਪੀਟੀਸ਼ਨ ਵਧਾ ਕੇ ਬਾਹਰਲੀਆਂ ਕੰਪਨੀ ਨੂੰ ਅਟਰੈਕਟ ਕਰਾਂਗੇ ਕਿਉਂਕਿ ਜਦੋਂ ਕੰਪੀਟੀਸ਼ਨ ਵਧੂਗਾ ਅਤੇ ਇੰਟੀਰੀਅਰ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਹੋਰ ਜਿਹੜੀਆਂ ਕਹਿ ਲਓ ਕਿ ਜਦੋਂ ਕੰਪਨੀਜ਼ ਇਨਵੈਸਟ ਕਰਨਗੀਆਂ ਇੱਥੇ ਜਿਹੜੇ ਪ੍ਰੀਮੀਅਮਸ ਹੈਗੇ ਡੈਫੀਨੇਟਲੀ ਡਾਊਨ ਜਾਣਗੇ ਉਹਦੇ ਨਾਲ ਦੀ ਨਾਲ ਡਿਜੀਟਲਾਈਜੇਸ਼ਨ ਦੀ ਗੱਲ ਕੀਤੀ ਗਈ ਹੈ ਕਿ ਆਪਾਂ ਜੇ ਤੁਸੀਂ ਵਧੀਆ ਡਰਾਈਵਰ ਹੈਗੇ ਆ ਤੁਸੀਂ ਇੱਕ ਐਪ ਕੋਈ ਇੱਦਾਂ ਡਾਊਨਲੋਡ ਕਰ ਸਕਦੇ ਆ ਕਿ ਜਿਹੜਾ ਤੁਹਾਨੂੰ ਉਹਨਾਂ 25-30% ਜਿਹੜਾ ਡਿਸਕਾਊਂਟ ਮਿਲ ਸਕੇ ਕਿ ਤੁਸੀਂ ਵਧੀਆ ਡਰਾਈਵਰ ਆ ਤੁਸੀਂ ਵਧੀਆ ਡਰਾਈਵ ਕਰਦੇ ਆ ਸੋ ਇਹ ਚੀਜ਼ਾਂ ਜਿਹੜੀਆਂ ਇੱਥੇ ਗਵਰਨਮੈਂਟ ਜਿਹੜੀ ਕੰਮ ਕਰ ਰਹੀ ਆ ਜੀ ਅਜੇ ਵੀ ਸਾਡਾ ਕੋਸ਼ਿਸ਼ ਬਿਲਕੁਲ ਜਾਰੀ ਆ ਉਨੇ ਚਿਰ ਤੱਕ ਅਸੀਂ ਮਿਹਨਤ ਕਰਦੇ ਰਹਾਂਗੇ ਜਿੰਨੇ ਤੱਕ ਦਾ ਹਾਲ ਕੋਈ ਨਹੀਂ ਲੱਭਦਾ ਕਿਉਂਕਿ ਜੇ ਆਪਾਂ ਗੱਲ ਕਰੀਏ ਹੋਸਪਿਟਲ ਦੀ ਹੋਸਪਿਟਲ ਦੇ ਵਿੱਚ ਦਿਨ ਰਾਤ ਮਿਹਨਤ ਕੀਤੀ ਸੀ ਤਾਂ ਕਰਕੇ ਜਿਹੜਾ ਕਹਿ ਲਓ ਕਿ ਉਹਦਾ ਹਾਲ ਨਿਕਲਿਆ ਵਾ ਅਤੇ ਹੁਣ ਅਸੀਂ ਆਟੋ ਇੰਸ਼ੋਰੈਂਸ ਸਾਡਾ ਹੈਗਾ ਟਾਰਗੇਟ ਕੀਤੇ ਅਸੀਂ ਬਿਲਕੁਲ ਦਿਨ ਰਾਤ ਮਿਹਨਤ ਕਰ ਰਹੇ ਹਾਂ ਕਿ ਇਹਨਾਂ ਵੀ ਕਿੱਦਾਂ ਲੋਕਾਂ ਨੂੰ ਰਿਲੀਫ ਦਿਲਾਈ ਜਾਵੇ ਜੀ ਔਰ ਨਾਲ ਹੀ ਬ੍ਰੈਂਪਟਨ ਦੇ ਵਿੱਚ ਅਸੀਂ ਦੇਖਿਆ ਕਿ ਪਿਛਲੇ ਕੁਝ ਦਿਨਾਂ ਦੌਰਾਨ ਕਈ ਸਾਰੇ ਪੰਜਾਬੀ ਗ੍ਰਿਫਤਾਰ ਹੋਏ ਡਰੱਗ ਚਾਰਜਸ ਲੱਗੇ ਉਹਨਾਂ 'ਤੇ ਔਰ ਇਹਨਾਂ ਵਿੱਚ ਕੁੜੀਆਂ ਦੇ ਵੀ ਨਾਮ ਸ਼ਾਮਿਲ ਸੀਗੇ ਤੁਹਾਡੇ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਸਰਕਾਰ ਇਸ ਸੰਬੰਧੀ ਕਿਸ ਤਰ੍ਹਾਂ ਕੰਮ ਕਰ ਰਹੀ ਹੈਗੀ ਹੈ ਕਿਸ ਤਰ੍ਹਾਂ ਦੀ ਅਵੇਅਰਨੈਸ ਲਿਆਈ ਜਾਏਗੀ ਸੋ ਦੈਟ ਜਿਹੜੇ ਬੱਚੇ ਹੈਗੇ ਨੇ ਉਹ ਡਰੱਗਸ ਤੋਂ
ਇਹ ਵੀ ਇੱਕ ਬਹੁਤ ਸੀਰੀਅਸ ਇਸ਼ੂ ਹੈ ਜੀ, ਜਿਹੜੇ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਕਿ ਡਰੱਗਸ ਦੇ ਜਿਹੜੇ ਰਿਲੇਟਡ ਕਿੰਨੇ ਕੇਸ ਸਾਹਮਣੇ ਆ ਰਹੇ ਆ, ਆਪਣੀ ਕਮਿਊਨਿਟੀ ਦੇ ਵਿੱਚੋਂ ਕਈਆਂ ਲੋਕਾਂ ਦਾ ਨਾਮ ਸਾਹਮਣੇ ਆਉਂਦਾ ਵਾ, ਸੋ ਇਹ ਵੀ ਇੱਕ ਜਿਹੜੀ ਕਮਿਊਨਿਟੀ ਦਾ ਨਾਮ ਖਰਾਬ ਕਰਦਾ ਵਾ। ਮੈਨੂੰ ਲੱਗਦਾ ਇਹਨੂੰ ਟੈਕਲ ਕਰਨ ਦੇ ਲਈ ਸਾਨੂੰ ਸਾਰੀ ਕਮਿਊਨਿਟੀ ਨੂੰ ਇਕੱਠੇ ਕੰਮ ਕਰਨ ਦੀ ਲੋੜ ਹੈ। ਇਹਦੇ ਨਾਲ ਦੀ ਨਾਲ ਜਿਹੜੀ ਫੈਡਰਲ ਗਵਰਨਮੈਂਟ ਹੈਗੀ ਹੈ, ਮੈਨੂੰ ਲੱਗਦਾ ਕਿ ਥੋੜ੍ਹੀਆਂ ਜਿਹੜੀਆਂ ਸਜ਼ਾਵਾਂ ਹੈਗੀਆਂ, ਜੇਲ੍ਹ ਟਾਈਮਸ ਜਿਹੜੇ ਹੈਗੇ ਆ, ਸਖ਼ਤ ਕਰਨੇ ਚਾਹੀਦੇ ਆ, ਕਿਉਂਕਿ ਫੈਡਰਲ ਗਵਰਨਮੈਂਟ ਦੀ ਜੁਰਿਸਡਿਕਸ਼ਨ ਹੈਗੀ ਹੈ ਕਿ ਜਿਹੜੇ ਇੱਦਾਂ ਦੇ ਲੋਕ ਜਿਹੜੇ ਫੜੇ ਜਾਂਦੇ ਇੱਦਾਂ ਦੇ ਕ੍ਰਾਈਮ ਦੇ ਵਿੱਚ, ਉਹਨਾਂ ਨੂੰ ਵੱਧ ਜੇਲ੍ਹ ਟਾਈਮ ਹੋਵੇ, ਵੱਧ ਪੈਨਲਟੀਜ਼, ਵੱਧ ਫਾਈਨਸ ਜਿਹੜੇ ਕੀਤੇ ਜਾਣ, ਤਾਂ ਕਿ ਜਿਹੜੇ ਲੋਕ ਅੱਗੇ ਤੋਂ ਕੰਮ ਕਰਨ ਤੋਂ ਡਰਨ। ਬਟ ਐਜ਼ ਅ ਕਮਿਊਨਿਟੀ ਆਪਾਂ ਨੂੰ ਸਾਰਿਆਂ ਨੂੰ ਇਹ ਲਈ ਕਾਫ਼ੀ ਕੰਮ ਕਰਨ ਦੀ ਲੋੜ ਹੈਗੀ। ਪੁਲਿਸ ਨਾਲ ਵੀ ਸਾਡੀ ਪੀਰ ਪੁਲਿਸ ਨਾਲ ਗੱਲਬਾਤ ਹੁੰਦੀ ਹੈ, ਉਹ ਵੀ ਇਹਦੇ ਉੱਪਰ ਕਾਫ਼ੀ ਜਿਹੜਾ ਉਹਨਾਂ ਦਾ ਸਪੈਸ਼ਲ ਜਿਹੜਾ ਯੂਨਿਟ ਹੈਗਾ ਵਾ ਇੱਥੇ ਕੰਮ ਕਰਦਾ ਵਾ ਡਰੱਗ ਨੂੰ ਫੜਨ ਦੇ ਲਈ। ਆਪਾਂ ਨੂੰ ਅੱਗੇ ਤੋਂ ਵੀ ਇਹਦੇ ਲਈ ਜਿਹੜਾ ਕਾਫ਼ੀ ਕਹਿ ਲਓ ਕਿ ਮੈਨੂੰ ਲੱਗਦਾ ਸਾਰੀ ਕਮਿਊਨਿਟੀ ਨੂੰ ਇਕੱਠੇ ਕੰਮ ਕਰਨ ਦੀ ਲੋੜ ਹੋਊਗੀ, ਤਾਂ ਕਿ ਜਿਹੜੇ ਇੱਦਾਂ ਦੇ ਇਸ਼ੂਜ਼ ਜਿਹੜੇ ਆਉਂਦੇ ਆ, ਇੱਦਾਂ ਦੇ ਜਿਹੜੇ ਡਰੱਗਸ ਜਿਹੜੇ ਰੈਕਟ ਫੜੇ ਜਾਂਦੇ ਆ, ਕਿ ਆਪਣੀ ਕਮਿਊਨਿਟੀ ਦਾ ਨਾਮ ਨਾ ਖਰਾਬ ਹੋਵੇ। ਜੀ ਜੀ ਬਿਲਕੁਲ। ਓਨਟੇਰੀਓ ਦੇ ਵਿੱਚ ਕੋਵਿਡ 19 ਸਿਚੁਏਸ਼ਨ ਦੀ ਗੱਲ ਕਰਾਂਗੇ। ਵੀ ਨੋ ਕਿ ਓਨਟੇਰੀਓ ਇਸ ਵੇਲੇ ਰੀਓਪਨਿੰਗ ਦੀ ਥਰਡ ਸਟੇਜ ਦੇ ਵਿੱਚ ਹੈਗਾ ਹੈ, ਔਰ ਕਿਊਬੈਕ ਵੱਲੋਂ ਕੁਝ ਦਿਨ ਪਹਿਲਾਂ ਬੋਲਿਆ ਗਿਆ ਸੀ ਕਿ ਸ਼ਾਇਦ ਕਿਊਬੈਕ ਵੱਲੋਂ ਸਤੰਬਰ ਦੇ ਵਿੱਚ ਇੱਕ ਵੈਕਸੀਨ ਪਾਸਪੋਰਟ ਸਿਸਟਮ ਲਾਂਚ ਕੀਤਾ ਜਾਏਗਾ, ਜਿਸ ਨਾਲ ਜਿਹੜੇ ਲੋਕ ਹੈਗੇ ਨੇ ਜਿਹੜੇ ਫੁੱਲੀ ਵੈਕਸੀਨੇਟਿਡ ਹਨ, ਉਹ ਨੋਨ ਅਸੈਂਸ਼ੀਅਲ ਫੈਸਿਲਿਟੀਜ਼ ਨੂੰ ਐਕਸੈਸ ਕਰ ਸਕਣ। ਪਰ ਜਦੋਂ ਇਹੀ ਸਵਾਲ ਓਨਟੇਰੀਓ ਦੇ ਪ੍ਰੀਮੀਅਰ ਡਕਫੋਰਡ ਵੱਲੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਫਰਮਲੀ ਰਿਜੈਕਟ ਕਰ ਦਿੱਤਾ ਕਿ ਅਸੀਂ ਪਾਸਪੋਰਟ ਸਿਸਟਮ ਨਹੀਂ ਲੈ ਕੇ ਆਵਾਂਗੇ। ਤੁਹਾਨੂੰ ਲੱਗਦਾ ਹੈ ਕਿ ਜਦੋਂ ਤੁਸੀਂ ਆਪਣੀ ਰਾਈਡਿੰਗ ਦੇ ਵਿੱਚ ਜਦੋਂ ਤੁਸੀਂ ਲੋਕਾਂ ਦੇ ਨਾਲ ਗੱਲ ਕਰਦੇ ਹੋ, ਤੁਹਾਨੂੰ ਕੀ ਲੱਗਦਾ ਹੈ ਕਿ ਕਿਸ ਤਰ੍ਹਾਂ ਦਾ ਰਿਸਪੌਂਸ ਲੋਕਾਂ ਦਾ ਹੈਗਾ ਤੁਹਾਡੀ ਰਾਈਡਿੰਗ ਦੇ ਵਿੱਚ ਬ੍ਰੈਂਪਟਨ ਦੇ ਵਿੱਚ? ਡੂ ਦੇ ਵਾਂਟ ਦ ਵੈਕਸੀਨ ਪਾਸਪੋਰਟ ਸਿਸਟਮ ਔਰ ਨੋ? ਦੇਖੋ ਜੀ, ਇਹਦੇ ਵਿੱਚ ਜਦੋਂ ਲੋਕ ਆਪਣੇ ਆਪ ਨੂੰ ਫੁੱਲੀ ਵੈਕਸੀਨੇਟ ਕਰਵਾਉਂਦੇ ਆ, ਆਪਾਂ ਨੂੰ ਜਿਹੜਾ ਵੈਕਸੀਨੇਸ਼ਨ ਦਾ ਪ੍ਰੂਫ ਆ ਜਿਹੜਾ ਪ੍ਰੋਵਿੰਸ਼ੀਅਲ ਗਵਰਨਮੈਂਟ ਵੱਲੋਂ ਦਿੱਤਾ ਜਾਂਦਾ ਵਾ ਕਿ ਤੁਸੀਂ ਤੁਹਾਨੂੰ ਫਸਟ ਡੋਜ਼ ਮਿਲ ਚੁੱਕੀ ਆ, ਸੈਕਿੰਡ ਡੋਜ਼ ਮਿਲ ਚੁੱਕੀ ਆ, ਇਹ ਜਿਹੜਾ ਪ੍ਰੂਫ ਆ ਸਾਡੀ ਗਵਰਨਮੈਂਟ ਜਿਹੜੀ ਆ ਜੀ ਦਿੰਦੀ ਆ। ਬਾਕੀ ਜਿਹੜਾ ਪਾਸਪੋਰਟ ਦੀ ਆਪਾਂ ਗੱਲ ਕਰ ਰਹੇ ਹਾਂ, ਬਿਲਕੁਲ ਫੈਡਰਲ ਗਵਰਨਮੈਂਟ ਦੇ ਅਧਿਕਾਰ ਹੇਠ ਆਉਂਦਾ ਕਿ ਜੇ ਉਹਨਾਂ ਨੇ ਇਸ਼ੂ ਕਰਨਾ ਪਾਸਪੋਰਟ, ਜੇ ਉਹਨਾਂ ਨੂੰ ਲੱਗਦਾ ਕਿ ਜਿਹੜਾ ਪਾਸਪੋਰਟ ਚਾਹੀਦਾ ਕਿ ਕਿਸੇ ਨੇ ਕੰਟਰੀ ਦੇ ਵਿੱਚ ਐਂਟਰ ਕਰਨਾ ਵਾ ਜਾਂ ਕਿਸੇ ਨੇ ਟਰੈਵਲ ਆਊਟਸਾਈਡ ਕਰਨਾ, ਕਿ ਉਹਨਾਂ ਨੂੰ ਕੋਈ ਪਾਸਪੋਰਟ ਜਿਹੜਾ ਹੋਵੇ। ਬਾਕੀ ਇੰਡੀਵਿਜੁਅਲ ਬਿਜ਼ਨਸ ਜਿਹੜੇ ਹੈਗੇ, ਮੈਨੂੰ ਪਤਾ ਕਈ ਆਪਣੇ ਬਿਹਾਫ ਤੇ ਜਿਹੜੇ ਡਿਸੀਜਨ ਲੈ ਰਹੇ ਆ ਜੀ, ਕੋਈ ਰੈਸਟੋਰੈਂਟ ਜਾਂ ਕਲੱਬ ਜਿਹੜੇ ਹੈਗੇ ਆ ਕਿ ਜੇ ਸਾਡੇ ਰੈਸਟੋਰੈਂਟ ਦੇ ਵਿੱਚ ਤੁਸੀਂ ਤਾਂ ਹੀ ਦਾਖਲ ਹੋ ਸਕਦੇ ਆ ਜੇ ਤੁਸੀਂ ਫੁੱਲੀ ਵੈਕਸੀਨੇਟ ਹੈਗੇ ਆ। ਉਹਨਾਂ ਦੀ ਜਿਹੜੀ ਮੈਨੂੰ ਲੱਗਦਾ ਆਪਣੇ ਪਰਸਨਲ ਡਿਸੀਜਨ ਜਿਹੜਾ ਹੈਗਾ ਵਾ, ਜਿਹੜੇ ਰੈਸਟੋਰੈਂਟ ਜਾਂ ਕਲੱਬ ਓਨਰਸ ਜਿਹੜੇ ਹੈਗੇ ਆ। ਬਾਕੀ ਇੰਟੀਰੀਅਰ ਗਵਰਨਮੈਂਟ ਵੱਲੋਂ ਕੋਈ ਵੀ ਇੱਦਾਂ ਦਾ ਪਾਸਪੋਰਟ ਨਹੀਂ ਇੱਦਾਂ ਦਾ ਕੋਈ ਕੰਮ ਕੀਤਾ ਜਾ ਰਿਹਾ। ਫੈਡਰਲ ਗਵਰਨਮੈਂਟ ਡੈਫੀਨੇਟਲੀ ਉਹਨਾਂ ਦੇ ਅੰਡਰ ਆਉਂਦਾ ਚੀਜ਼, ਜੇ ਉਹ ਕੱਲ੍ਹ ਨੂੰ ਕੰਸਿਡਰ ਕਰਦੇ ਆ ਕਿ ਜਿਹੜਾ ਪਾਸਪੋਰਟ ਜਿਹੜਾ ਜੀ ਕਹਿ ਲਓ ਕਿ ਮੈਂਡੇਟੋਰੀ ਕਰਨੇ ਆ, ਤੇ ਮੈਨੂੰ ਲੱਗਦਾ ਜਿਹੜਾ ਉਹ ਡਿਸੀਜਨ ਜਿਹੜਾ ਹੋਊਗਾ ਜੀ ਫੈਡਰਲ ਗਵਰਨਮੈਂਟ ਦਾ ਹੋਊਗਾ। ਜੀ, ਕੈਨੇਡਾ ਵਿੱਚ ਵੈਕਸੀਨੇਸ਼ਨ ਪ੍ਰੋਸੈਸ ਦੀ ਜੇ ਅਸੀਂ ਗੱਲ ਕਰੀਏ ਤੇ ਕਾਫੀ ਤੇਜ਼ੀ ਦੇ ਨਾਲ ਚੱਲ ਰਿਹਾ ਹੈ ਵੈਕਸੀਨੇਸ਼ਨ ਪ੍ਰੋਸੈਸ, ਖਾਸ ਕਰਕੇ ਓਨਟੇਰੀਓ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਾਪੂਲੇਸ਼ਨ ਹੈ ਉਹ ਵੈਕਸੀਨੇਟ ਹੋ ਚੁੱਕੀ ਹੈ। ਓਨਟੇਰੀਓ ਦੇ ਜਿਹੜੇ ਟੌਪ ਹੈਲਥ ਆਫੀਸ਼ਲਸ ਹਨ, ਉਹਨਾਂ ਦਾ ਕਹਿਣਾ ਹੈਗਾ ਕਿ ਫਿਲਹਾਲ ਵੀ ਡੋਂਟ ਨੋ ਕਿ ਜਿਹੜੀ ਓਨਟੇਰੀਓ ਦੇ ਵਿੱਚ ਫੋਰਥ ਵੇਵ ਆਏਗੀ ਜਾਂ ਨਹੀਂ, ਕਿਉਂਕਿ ਡੈਲਟਾ ਵੇਰੀਅੰਟ ਜਿਹੜਾ ਇਸ ਵੇਲੇ ਚੱਲ ਰਿਹਾ ਹੈ ਉਹ ਕਾਫੀ ਖਤਰਨਾਕ ਹੈ, ਇਟਸ ਅ ਕੰਪਲੀਟ ਡਿਫਰੈਂਟ ਬੀਸਟ। ਲੇਕਿਨ ਜੇਕਰ ਓਨਟੇਰੀਓ ਫੋਰਥ ਵੇਵ ਐਕਸਪੀਰੀਅੰਸ ਕਰਦਾ ਹੈ, ਜੇਕਰ ਕੈਨੇਡਾ ਦੇ ਵਿੱਚ ਫੋਰਥ ਵੇਵ ਆਉਂਦੀ ਹੈ, ਤੇ ਹਾਊ ਵਿਲ ਓਨਟੇਰੀਓ ਗਵਰਨਮੈਂਟ ਮੇਕ ਸ਼ਿਓਰ ਕਿ ਜਿਹੜੀ ਹੈਲਥ ਕੇਅਰ ਕਪੈਸਿਟੀ ਹੈਗੀ ਹੈ ਉਹ ਕੋਵਿਡ-19 ਦੇ ਨਾਲ ਦੁਬਾਰਾ ਇਫੈਕਟ ਨਾ ਹੋਵੇ? ਦੇਖੋ ਜੀ, ਹਾਂਜੀ ਬਿਲਕੁਲ, ਤੁਹਾਡਾ ਵਧੀਆ ਕੁਐਸਚਨ ਆ। ਡੈਲਟਾ ਵੇਰੀਅੰਟ ਜਿਹੜਾ ਹੈਗਾ ਇਸ ਵੇਲੇ ਆਪਾਂ ਦੇਖਦੇ ਹਾਂ ਵਰਲਡ ਦੇ ਵਿੱਚ ਜਿਹੜੇ ਜਿਹੜੇ ਕੰਟਰੀਜ਼ ਦੇ ਵਿੱਚ ਓਪਨਿੰਗਸ ਹੋਈਆਂ, ਚਾਹੇ ਆਪਾਂ ਯੂਕੇ ਦੀ ਗੱਲ ਕਰੀਏ, ਅਮਰੀਕਾ ਦੀ ਗੱਲ ਕਰੀਏ, ਇਜ਼ਰੇਲ ਦੀ ਗੱਲ ਕਰੀਏ, ਉੱਥੇ ਕੇਸਿਸ ਜਿਹੜੇ ਹੁਣ ਡਬਲ ਟ੍ਰਿਪਲ ਹੋ ਰਹੇ ਆ। ਡੈਲਟਾ ਵੇਰੀਅੰਟ ਜਿਹੜਾ ਕਾਫ਼ੀ ਤੇਜ਼ੀ ਨਾਲ ਕਹਿ ਲਓ ਕਾਫ਼ੀ ਟ੍ਰਾਂਸਮਿਸਿਬਲ ਹੈਗਾ ਵਾ, ਕਾਫ਼ੀ ਕੰਟੇਜੀਅਸ ਆ, ਇਹਨਾਂ ਡੈਥ ਜਿਹੜੀਆਂ ਵੀ ਜ਼ਿਆਦਾ ਹੁੰਦੀਆਂ ਵਾ। ਸੋ ਆਪਾਂ ਜਿਹੜੇ ਕਾਫ਼ੀ ਕੋਸ਼ੀਅਸਲੀ ਜਿਹੜਾ ਜੀ ਇੰਟੀਰੀਅਰ ਗਵਰਨਮੈਂਟ ਇੱਥੇ ਸਟੈਪ ਲੈ ਰਹੀ ਹੈ, ਤਾਂ ਹੀ ਆਪਾਂ ਦੇਖੋ ਜਿਹੜੇ ਸਟੈਪ ਬਾਏ ਸਟੈਪ ਜਿਹੜੇ ਹੈਗੇ ਜੀ ਉਹ ਰੀਓਪਨਿੰਗ ਪਲਾਨ ਰੱਖਿਆ ਵਾ, ਜਿਹੜਾ ਹੁਣ ਆਪਾਂ ਤੀਜੇ ਫੇਜ਼ ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਫਿਰ ਤੀਜੇ ਫੇਜ਼ ਦੇ ਵਿੱਚ ਆਪਾਂ 21 ਡੇਜ਼ ਮੋਨੀਟਰ ਕਰਾਂਗੇ, ਉਹ ਤੋਂ ਬਾਅਦ ਜਿਹੜੀਆਂ ਰਿਸਟ੍ਰਿਕਸ਼ਨ ਜਿਹੜੀਆਂ ਹੋਰ ਹੈਗੀਆਂ ਲਿਫਟ ਕੀਤੀਆਂ ਜਾਣਗੀਆਂ, ਕਿਉਂਕਿ ਡੈਲਟਾ ਵੇਰੀਅੰਟ ਜਿਹੜਾ ਹੈਗਾ ਜੀ ਇੱਕ ਸਾਡੇ ਲਈ ਥ੍ਰੈਟ ਆ। ਇਸੇ ਕਰਕੇ ਅਸੀਂ ਫੈਡਰਲ ਗਵਰਨਮੈਂਟ ਨੂੰ ਪਹਿਲਾਂ ਅਪੀਲ ਕਰਦੇ ਰਹੇ ਕਿ ਜਿਹੜੀਆਂ ਫਲਾਈਟਸ ਉਹਨਾਂ ਨੂੰ ਬੈਨ ਕੀਤਾ ਜਾਵੇ, ਕਿਉਂਕਿ ਜਿਹੜੀ ਸਾਡੀ ਕਮਿਊਨਿਟੀ ਹੈਗੀ ਆ, ਸਾਡੇ ਇੰਟਾਰੈਂਟ ਜਿਹੜੇ ਹੈਗੇ, ਉਹਨਾਂ ਨੂੰ ਵੱਧ ਤੋਂ ਵੱਧ ਲੋਕਾਂ ਨੂੰ ਵੈਕਸੀਨੇਟ ਕੀਤਾ ਜਾਵੇ। ਹੁਣ ਆਪਾਂ ਦੇਖਦੇ ਹਾਂ ਵੈਕਸੀਨੇਸ਼ਨ ਦੀ ਮੁਹਿੰਮ ਕਾਫ਼ੀ ਤੇਜ਼ੀ ਨਾਲ ਚੱਲ ਰਹੀ ਆ, 80% ਲੋਕ ਜਿਹੜੇ ਹੈਗੇ ਉਹਨਾਂ ਨੂੰ ਸਿੰਗਲ ਡੋਜ਼ ਮਿਲ ਚੁੱਕੀ ਆ, ਅਤੇ 64% ਲੋਕ ਜਿਹੜੇ ਹੈਗੇ ਆ ਜੀ ਉਹਨਾਂ ਨੂੰ ਜਿਹੜੇ ਫੁੱਲੀ ਵੈਕਸੀਨੇਟ ਹੋ ਚੁੱਕੇ ਆ। ਸੋ ਸਾਡਾ ਜਿਹੜਾ ਟਾਰਗੇਟ ਹੈਗਾ ਕਿ 80% ਲੋਕ ਜਿਹੜੇ ਆ ਫੁੱਲੀ ਵੈਕਸੀਨੇਟ ਹੋਣਗੇ, ਫਿਰ ਆਪਾਂ ਜਿਹੜਾ ਅੱਗੇ ਰਿਸਟ੍ਰਿਕਸ਼ਨ ਜਿਹੜੀਆਂ ਹੋਰ ਲਿਫਟ ਕਰਾਂਗੇ। ਬਾਕੀ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਅਜੇ ਲਾਈਫ ਜਿਹੜੀ ਆ ਬੈਕ ਟੂ ਨੋਰਮਲ ਨਹੀਂ ਆਈ, ਆਪਾਂ ਨੂੰ ਅਜੇ ਵੀ ਵੀ ਹੈਵ ਟੂ ਬੀ ਵੈਰੀ ਕੋਸ਼ੀਅਸ, ਆਪਾਂ ਨੂੰ ਅਜੇ ਵੀ ਜਿਹੜੇ ਪ੍ਰੋਟੋਕੋਲ
ਸੋ ਇਹਨਾਂ ਆਪਾਂ ਨੂੰ ਰਿਸਟ੍ਰਿਕਸ਼ਨਸ ਹਮੇਸ਼ਾ ਫੋਲੋ ਕਰਨੀਆਂ ਪੈਣੀਆਂ ਵਾ ਅਗਲੇ ਸਮੇਂ ਲਈ, ਤੇ ਨਾਲ ਦੀ ਨਾਲ ਮੈਂ ਲੋਕਾਂ ਨੂੰ ਇਨਕਰੇਜ ਕਰੂੰਗਾ ਕਿ ਤੁਸੀਂ ਆਪ ਨੂੰ ਪਲੀਜ਼ ਵੈਕਸੀਨੇਟ ਕਰਵਾਓ। ਜੇ ਤੁਸੀਂ ਫਸਟ ਡੋਜ਼ ਹਜੇ ਤੱਕ ਨਹੀਂ ਲਈ, ਤੁਸੀਂ ਆਪਣੀ ਅਪਾਇੰਟਮੈਂਟ ਬੁੱਕ ਕਰਵਾ ਕੇ ਆਪਣੀ ਫਸਟ ਡੋਜ਼ ਲੈ ਸਕਦੇ ਆ। ਨਾਲ ਦੀ ਨਾਲ ਸੈਕਿੰਡ ਡੋਜ਼ ਜਿਹੜੀ ਹੈਗੀ ਆ ਜੀ, ਉਹ ਵੀ ਤੁਸੀਂ ਉਹਦੇ ਲਈ ਐਲੀਜੀਬਲ ਹੈਗੇ ਹੁਣ। ਪੀਲ, ਮੈਂ ਰੀਜਨ ਦੀ ਗੱਲ ਕਰਾਂ ਜਸਲੀਨ ਜੀ, ਪੀਲ ਰੀਜਨ ਦੇ ਵਿੱਚ ਅਸੀਂ ਹਮੇਸ਼ਾ ਐਡਵੋਕੇਟ ਕੀਤਾ ਕਿ ਕਿਉਂਕਿ ਆਪਣਾ ਹੌਟਸਪੌਟ ਰਿਹਾ ਜੀ, ਇਹਦੇ ਵਿੱਚ ਐਡੀਸ਼ਨਲ ਜਿਹੜੀਆਂ ਡੋਜ਼ਿਸ ਜਿਹੜੀਆਂ ਅਸੀਂ ਉਹਦੇ ਲਈ ਐਡਵੋਕੇਟ ਕਰਦੇ ਰਹੇ ਹਾਂ। ਤਾਂ ਹੀ ਆਪਾਂ ਅੱਜ ਦੇਖ ਰਹੇ ਹਾਂ ਕਿ ਪੀਲ ਰੀਜਨ ਦੇ ਵਿੱਚ ਜਿੱਥੇ ਕੇਸਿਸ ਜਿਹੜੇ ਆ ਜੀ ਰੋਜ਼ 300-400 ਕੇਸ ਆ ਰਿਹਾ ਸੀ, ਉੱਥੇ ਰੀਜਨ ਦੇ ਵਿੱਚ ਹੁਣ 10 ਕੇਸ 15 ਕੇਸ ਇੱਦਾਂ ਆ ਰਹੇ ਆ। ਸੋ ਦੈਟ ਸ਼ੋਜ਼ ਕਿ ਜਿਹੜੀਆਂ ਵੈਕਸੀਨ ਜਿਹੜੀਆਂ ਹੈਗੀਆਂ ਕਾਫੀ ਇਫੈਕਟਿਵ ਆ। ਸੋ ਇੱਦਾਂ ਹੀ ਜਿਹੜੀ ਮੁਹਿੰਮ ਚੱਲਦੀ ਰਹੀ ਤੇ ਆਪਾਂ, ਮੈਨੂੰ ਲੱਗਦਾ ਕਿ ਜਲਦੀ ਸਾਰਾ ਚੀਜ਼ ਤੇ ਕੰਟਰੋਲ ਪਾ ਲਾਂਗੇ। ਜੀ ਅਮਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ ਅਤੇ ਆਪਣੀ ਇਨਫੋਰਮੇਸ਼ਨ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰਨ ਲਈ। ਅਖੀਰ ਦੇ ਵਿੱਚ ਕੋਈ ਸੁਨੇਹਾ ਦੇਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ? ਥੈਂਕ ਯੂ ਜੀ, ਫਿਰ ਇੱਕ ਵਾਰ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਤੁਹਾਡੇ ਮੀਡੀਅਮ ਰਾਹੀਂ ਕਿ ਤੁਸੀਂ ਪਲੀਜ਼ ਆਪਣੇ ਆਪ ਨੂੰ ਵੈਕਸੀਨੇਟ ਕਰਵਾਓ। ਆਪਾਂ ਥਰਡ ਫੇਜ਼ ਦੇ ਵਿੱਚ ਐਂਟਰ ਕਰ ਚੁੱਕੇ ਹਾਂ, ਅੱਗੇ ਜਿਹੜੀਆਂ ਹੋਰ ਰਿਸਟ੍ਰਿਕਸ਼ਨਸ ਲਿਫਟ ਕਰਨ ਦੇ ਲਈ ਜਿਹੜਾ ਆਪਾਂ ਨੂੰ ਹੈਗਾ ਵਾ ਜੀ ਥ੍ਰੈਸ਼ਹੋਲਡ ਵੈਕਸੀਨਸ ਦਾ, ਉਹ ਜਿਹੜਾ ਪੂਰਾ ਕਰਨ ਦੀ ਲੋੜ ਆ। ਸੋ ਮੈਨੂੰ, ਮੈਂ ਫਿਰ ਅਪੀਲ ਕਰੂੰਗਾ ਸਾਰਿਆਂ ਨੂੰ ਕਿ ਤੁਸੀਂ ਆਪਣੀ ਅਪਾਇੰਟਮੈਂਟ ਬੁੱਕ ਕਰਾਓ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਰਹੀ ਆ, ਤੁਸੀਂ ਮੇਰੇ ਆਫਿਸ ਨੂੰ ਕੰਟੈਕਟ ਕਰ ਸਕਦੇ ਆ ਅਪਾਇੰਟਮੈਂਟ ਬਣਾਉਣ ਦੇ ਵਿੱਚ। ਸਾਰਿਆਂ ਨੂੰ ਫਿਰ ਇੱਕ ਵਾਰ ਥੈਂਕ ਯੂ ਕਰਦੇ ਹਾਂ ਜੀ, ਜਿਨ੍ਹਾਂ ਨੇ ਪਿਛਲੇ ਸਾਲ ਤੋਂ 1.5 ਸਾਲ ਤੋਂ ਜਿਹੜੀਆਂ ਗਵਰਨਮੈਂਟ ਦੀਆਂ ਹਦਾਇਤਾਂ ਫੋਲੋ ਕਰ ਰਹੇ ਆ। ਜਿਹੜੇ ਬਿਜ਼ਨਸ ਕਮਿਊਨਿਟੀ ਆਪਣੀ ਹੈਗੀ ਆ, ਕਾਫੀ ਸਟਰਗਲ ਕੀਤਾ, ਮੈਨੂੰ ਲੱਗਦਾ ਕਿ ਹੁਣ ਇੱਕ ਬਹੁਤ ਹੀ ਇਨਕਰੇਜਿੰਗ, ਬਹੁਤ ਐਕਸਾਈਟਿੰਗ ਨਿਊਜ਼ ਹੈਗੀ ਆ ਜਿਹੜੀ ਬੈਕ ਟੂ ਟਰੈਕ ਆ ਰਹੀ ਆ। ਆਪਣੇ ਬਿਜ਼ਨਸ ਜਿਹੜੇ ਓਪਨ ਹੋ ਰਹੇ ਆ, ਰੈਸਟੋਰੈਂਟਸ ਓਪਨ ਹੋ ਰਹੇ ਆ, ਬੈਂਕਟ ਹਾਲ ਓਪਨ ਹੋ ਰਹੇ ਆ। ਸੋ ਸਾਰਿਆਂ ਨੂੰ ਮੈਂ ਵਧਾਈ ਦਿੰਦਾ, ਨਾਲ ਦੀ ਨਾਲ ਥੈਂਕ ਯੂ ਕਰਦਾ ਕਿ ਤੁਸੀਂ ਜਿਹੜੀਆਂ ਰਿਸਟ੍ਰਿਕਸ਼ਨਸ ਫੋਲੋ ਕੀਤੀਆਂ। ਜੀ ਥੈਂਕ ਯੂ ਐਂਡ ਵਾਂਸ ਅਗੇਨ ਕੰਗ੍ਰੈਚੁਲੇਸ਼ਨਸ ਟੂ ਯੂ ਐਂਡ ਵੀ ਵਿਸ਼ ਯੂ ਗੁੱਡ ਲੱਕ ਫਾਰ ਯੂਰ ਨਿਊ ਪੋਰਟਫੋਲੀਓ। ਥੈਂਕ ਯੂ, ਥੈਂਕ ਯੂ ਸੋ ਮਚ। ਥੈਂਕ ਯੂ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸੋ ਇਹ ਸੀ ਸਾਡੀ ਅੱਜ ਦੀ ਖਾਸ ਮੁਲਾਕਾਤ ਬ੍ਰੈਂਪਟਨ ਵੈਸਟ ਤੋਂ ਮੈਂਬਰ ਆਫ ਪ੍ਰੋਵਿੰਸ਼ੀਅਲ ਪਾਰਲੀਮੈਂਟ ਅਮਰਜੋਤ ਸੰਧੂ ਜੀ ਦੇ ਨਾਲ। ਜੇ ਤੁਹਾਡਾ ਕੋਈ ਸਵਾਲ ਹੈ ਜਾਂ ਫਿਰ ਆਪਣਾ ਕੋਈ ਵਿਚਾਰ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਜ਼ਰੂਰ ਲਿਖ ਕੇ ਭੇਜੋ feedback@ptcnetwork.com ਤੇ। ਮਿਲਾਂਗੇ ਅਗਲੇ ਹਫ਼ਤੇ, ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ ਅਤੇ ਦੇਸ਼ ਦੁਨੀਆ ਦੀਆਂ ਖ਼ਬਰਾਂ ਲਈ ਤੁਸੀਂ ਬਣੇ ਰਹੋ PTC ਨਿਊਜ਼ ਦੇ ਨਾਲ।